ਮੇਰਾ ਪੰਜਾਬ ਪੁਲਿਸ ਦਾ ਏਐਸ ਹੈ ਰਜਿੰਦਰ ਕੁਮਾਰ। ਕੀ ਗੱਲ ਹੋਈ ਜੀ? ਸਰ ਸਵੇਰੇ 10 ਵਜੇ ਅਸੀਂ ਸੰਗਰਾਮ ਹੋਣ ਕਾਰਨ ਆਪਣੇ ਗੁਰੂ ਬਾਬਾ ਲਾਲ ਦਿਆਲ ਜੀ ਦੇ ਦਤਾਰਪੁਰ ਮੱਥਾ ਟੇਕਣ ਗਏ ਸੀਗੇ 10 ਕੁ ਵਜੇ, ਅਤੇ 4 ਵਜੇ ਤੋਂ ਪਹਿਲੇ ਅਸੀਂ ਵਾਪਸ ਆ ਗਏ 4:15 ਵਜੇ। ਅਤੇ ਆਉਂਦੇ ਨੂੰ ਜਦੋਂ ਆਏ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀਗੀ, ਬਾਹਰ ਲੋਕ ਉੱਦਾਂ ਲੱਗੇ, ਲੋਕ ਨਹੀਂ ਤੋੜਿਆ ਉਹਨਾਂ ਨੇ, ਗੇਟ ਟੱਪ ਕੇ ਅੰਦਰ ਆਏ ਅਤੇ ਅੰਦਰ ਜੋ ਵੀ ਆ ਉਹਨਾਂ ਨੇ ਸਮਾਨ ਥੋੜ੍ਹਾ ਗੋਲਡ ਲੈ ਗਏ ਅਤੇ ਥੋੜ੍ਹਾ ਕੈਸ਼ ਲੈ ਗਏ ਉਹਨਾਂ ਨੂੰ। ਕੀ ਆਈਡੀਆ ਜੀ ਕਿੰਨਾ ਕੁ ਨੁਕਸਾਨ ਹੋਇਆ ਹੋਣਾ ਜੀ? ਕਿੰਨਾ ਕਰੀਬ 25,000 ਰੁਪਏ ਦੇ ਕਰੀਬ ਹੋਇਆ ਸਾਨੂੰ ਗੋਲਡ ਦਾ। ਹਾਂ ਨਹੀਂ, ਉਹ ਗੋਲਡ ਮਿਲਾ ਕੇ ਥੋੜ੍ਹਾ ਗੋਲਡ ਸੀਗਾ ਉਹਨਾਂ ਨੂੰ, ਉਹਦਾ ਗੋਲਡ ਦਾ ਪਤਾ ਨਹੀਂ ਚੱਲਿਆ ਹੈਗਾ ਸੀਗਾ ਗੋਲਡ ਹੋਰ ਥੋੜ੍ਹਾ, ਅਤੇ ਕੈਸ਼ ਸੀਗਾ 75,000। ਸਰ ਤੁਹਾਨੂੰ ਕਿਸੇ ਦਾ ਸ਼ੱਕ ਹੋਵੇ ਜਾਂ ਕੋਈ ਸ਼ੱਕ ਸ਼ੁੱਕ ਕੋਈ ਨਹੀਂ, ਇੱਧਰ ਨਸ਼ਾ ਹੀ ਹੈਗੇ ਬਹੁਤ। ਕੋਈ ਕੈਮਰਾ ਵਗੈਰਾ ਕੋਈ ਹੈ? ਕੈਮਰਾ ਇੱਕ ਘਰ ਛੱਡ ਕੇ ਹੈਗਾ ਅੱਗੇ, ਲੇਕਿਨ ਮੈਨੂੰ ਲੱਗਦਾ ਨਹੀਂ ਉਹ ਰੇਂਜ 'ਚ ਆਏਗਾ ਇਹਦੀ, ਕਿਉਂਕਿ ਅੱਗੇ ਦਰਖਤ ਵਗੈਰਾ ਹੈਗੇ। ਕੋਈ ਕੰਪਲੇਂਟ ਵਗੈਰਾ ਲਿਖਾਈ ਤੁਸੀਂ? ਹਾਂਜੀ, ਕੰਪਲੇਂਟ ਲਿਖਾਈ। ਮੈਂ ਸੁਰੇਸ਼ ਭਾਟੀਆ ਬਿੱਟੂ, ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਭਾਰਤੀ ਜਨਤਾ ਪਾਰਟੀ ਔਰ ਪੂਰਵ ਪਾਰਸ਼ਦ। ਅੱਜ ਬੜੀ ਮੰਦਭਾਗੀ ਹੈ, ਘਟਨਾ ਘਟੀ ਆ। ਮੇਰੇ ਕਜ਼ਨ ਬ੍ਰਦਰ ਆ, ਮੇਰੇ ਭੂਆ ਜੀ ਦਾ ਲੜਕਾ ਆ ਰਜਿੰਦਰ ਭਾਟੀਆ, ਜੋ ਖੁਦ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਐੱਸ ਆਈ ਦੀ, ਅਤੇ ਉਹਨਾਂ ਦੇ ਅੱਜ ਘਰ ਚੋਰੀ ਹੋ ਗਈ ਆ। ਮੈਂ ਵੀ ਹੁਣ ਦੁਕਾਨ 'ਤੇ ਸੀ, ਮੈਨੂੰ ਫੋਨ ਆਇਆ ਕਿ ਕੱਲ੍ਹ ਮੇਰੀ ਦੁਕਾਨ 'ਤੇ ਮੈਨੂੰ ਮਿਲਣ ਗਿਲਣ, ਉੱਦਾਂ ਵੈਸੇ ਵੀ ਆਏ ਸੀ, ਅਤੇ ਕਹਿੰਦੇ ਮੈਂ ਅੱਜ ਕੱਲ੍ਹ ਛੁੱਟੀਆਂ ਲਈਆਂ ਆ, ਦੱਸ ਰਹੇ ਸੀ ਕਿ ਮੈਂ ਬਾਬਾ ਲਾਲ ਜੀ ਦੇ ਮੱਥਾ ਟੇਕਣ ਜਾਣਾ ਆ। ਇਹ ਦਤਾਰਪੁਰ ਲਾਲ ਦੁਆਰਾ ਆ, ਉੱਥੇ ਮੱਥਾ ਟੇਕਣ ਗਏ ਸਵੇਰੇ, ਕੋਈ ਘਰੋਂ 10 ਕੁ ਵਜੇ ਗਏ ਆ, 4 ਵਜੇ ਮੁੜ ਕੇ ਆ ਗਏ ਆ। ਔਰ ਚੋਰਾਂ ਨੇ ਦੇਖ ਲਓ ਤੁਸੀਂ ਕਿਸ ਹਿਸਾਬ ਨਾਲ, ਬਾਹਰੋਂ ਤਾਲਾ ਲੱਗਾ ਆ, ਤਾਲਾ ਨਹੀਂ ਪੱਟਿਆ, ਕੁੰਡਾ ਨਹੀਂ ਪੱਟਿਆ, ਬਾਹਰੋਂ ਦੀ ਗੇਟ ਟੱਪ ਕੇ ਅੰਦਰ ਆ ਗਏ ਆ, ਅੰਦਰ ਕੁੰਡਾ ਕੰਡਾ ਤੋੜ ਕੇ, ਅਲਮਾਰੀਆਂ ਦੇ ਸਾਰੇ ਤਾਲੇ ਤੋੜ ਕੇ, ਸਾਰੇ ਕੱਪੜੇ ਅੰਦਰ ਖਿਲਰੇ ਪਏ ਆ। ਔਰ ਨੁਕਸਾਨ ਦੀ ਅਜੇ ਪੂਰੀ ਤਰ੍ਹਾਂ ਭਰਪਾਈ ਨਹੀਂ ਪਤਾ ਲੱਗ ਸਕੀ, ਮੋਟਾ ਮੋਟਾ ਇਹਨਾਂ ਨੇ ਦੱਸਿਆ ਆ, ਜਿਹੜਾ ਸੋਨਾ ਗਿਆ ਆ, ਕੁਛ ਕੈਸ਼ ਗਿਆ ਆ। ਅਜੇ ਹੌਲੀ ਹੌਲੀ ਹੁਣ ਜਿੱਦਾਂ ਲੇਡੀਜ਼ ਘਰ ਦੀ ਜਿਹੜੀ ਇਹਨਾਂ ਦੀ ਮਿਸਿਜ਼ ਆ ਦੇਖਣਗੇ ਤਾਂ ਕਿੰਨਾ ਕੁ ਨੁਕਸਾਨ ਹੋਇਆ ਆ। ਔਰ ਮੈਂ ਤਾਂ ਇੱਕ ਗੱਲ 'ਤੇ ਹੈਰਾਨ ਹਾਂ ਕਿ ਇਹ ਚੋਰੀਆਂ ਨੂੰ ਕਦੋਂ ਨਕੇਲ ਪਾਊਗੀ, ਕਦੋਂ ਉਹ ਟਾਈਮ ਆਊਗਾ। ਸਰਕਾਰਾਂ ਬਦਲੀ ਜਾਂਦੀਆਂ, 5 ਸਾਲ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਹ ਵੀ ਬਦਲ ਗਈ, ਹੁਣ ਦੂਸਰੀ ਸਰਕਾਰ ਆ ਗਈ ਆ, ਪਰ ਇਹ ਨਸ਼ੇੜੀਆਂ ਨੂੰ, ਚੋਰਾਂ ਨੂੰ, ਇਹਨਾਂ ਨੂੰ ਨਕੇਲ ਨਹੀਂ ਪੈ ਸਕੀ। ਸਰ ਉਹਨਾਂ ਨੂੰ ਸ਼ਾਇਦ ਪਹਿਲਾਂ ਤਾਂ ਨਾ ਪਤਾ ਹੋਵੇ ਕਿ ਪੰਜਾਬ ਪੁਲਿਸ ਵਿੱਚ ਨੇ ਜਿਹਨਾਂ ਦੇ ਘਰ ਅਸੀਂ ਚੋਰੀ ਕਰਨ ਆਏ ਹਾਂ, ਅਤੇ ਬਾਅਦ ਵਿੱਚ ਜਦੋਂ ਉਹਨਾਂ ਨੇ ਅਲਮਾਰੀਆਂ ਵਗੈਰਾ ਖੋਲ੍ਹੀਆਂ ਜਾਂ ਤਾਲੇ ਤੋੜ ਕੇ ਅਲਮਾਰੀਆਂ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚੋਂ ਵਰਦੀਆਂ ਜਿਹੜੀਆਂ ਇਹਨਾਂ ਦੀਆਂ ਦੇਖੀਆਂ ਹੋਣੀਆਂ, ਪਰ ਉਹਨਾਂ ਦੇ ਦਿਮਾਗ 'ਚ ਫਿਰ ਵੀ ਕੋਈ ਖੌਫ ਨਹੀਂ ਆਇਆ? ਮੈਂ ਕਹਿੰਦਾ ਉਹਨਾਂ ਦੇ ਦਿਮਾਗ 'ਚ ਖੌਫ ਹੈ ਨਹੀਂ, ਅੱਜ ਤੱਕ ਕੋਈ ਫੜ ਹੀ ਨਹੀਂ ਹੋ ਰਿਹਾ, ਕੀ ਕਰ ਰਹੇ ਨੇ। ਮੈਂ ਕਹਿੰਦਾ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਇੱਕ ਅਪੀਲ ਵੀ ਕਰਦਾ, ਔਰ ਮੈਂ ਕਹਿੰਦਾ ਜਰਾ ਕੁ ਉੱਠੋ ਜਾਗੋ, ਇਹ ਜੋ ਵੀ ਹੋ ਰਿਹਾ ਆ, ਇੰਨਾ ਕੁਛ ਨੁਕਸਾਨ ਹੋ ਰਿਹਾ, ਚੋਰੀਆਂ ਚਕੋਰੀਆਂ ਜੋ ਵੀ ਆ, ਲੁੱਟ ਖਸੁੱਟ ਹੋ ਰਹੀ ਆ, ਇਹਨਾਂ ਦੇ ਨਕੇਲ ਪਾਓ। ਇਹਦਾ ਮਤਲਬ ਕੋਈ ਘਰੋਂ ਬਾਹਰ ਜਾ ਹੀ ਨਹੀਂ ਸਕਦਾ, ਇੰਨੀਆਂ ਮੰਦਾ ਹਾਲ ਆ ਕਿ ਤੁਸੀਂ ਦੇਖੋ, ਇੱਕ ਜਿਹੜੇ ਲੋਕਾਂ ਦੀ ਸੁਰੱਖਿਆ ਕਰਨ ਵਾਲੇ ਆ, ਪੰਜਾਬ ਪੁਲਿਸ ਦੇ ਵਿੱਚ ਜੌਬ ਕਰਨ ਵਾਲੇ ਆ, ਉਹਨਾਂ ਦੇ ਘਰ ਹੀ ਅੱਜ ਇੱਦਾਂ ਹੋ ਗਿਆ, ਅਤੇ ਲੋਕ ਕਿੱਥੋਂ ਆਪਣੇ ਆਪ ਨੂੰ ਸੁਰੱਖਿਅਤ ਸਮਝਣਗੇ? ਰਾਤ ਨੂੰ ਚੋਰੀ ਹੋ ਜਾਵੇ ਤਾਂ ਇੱਕ ਅਲੱਗ ਮੈਟਰ ਆ, ਪਰ ਇਹ ਤਾਂ ਦਿਨ ਜਿਹਦਾ ਦਿਨ ਵੇਲੇ ਦਿਨ ਦਿਨ ਔਰ ਮਾਡਲ ਟਾਊਨ ਥਾਣਾ ਇੱਥੋਂ ਜ਼ਿਆਦਾ ਤੋਂ ਜ਼ਿਆਦਾ 5 ਮਿੰਟ ਦਾ ਰਸਤਾ ਆ, ਪੈਦਲ ਵੀ ਜਾਈਏ ਤਾਂ 5-7 ਮਿੰਟ ਦਾ ਰਸਤਾ, 5 ਮਿੰਟ ਤੋਂ ਘੱਟ ਸਮਾਂ ਲੱਗਦਾ ਆ। ਮੈਂ ਫੋਨ ਕੀਤਾ ਹੁਣ ਮਾਡਲ ਟਾਊਨ ਦੇ SHO ਸਾਹਿਬ ਨੂੰ, ਸਰਦਾਰ ਬਲਜੀਤ ਸਿੰਘ ਜੀ ਨੂੰ ਵੀ, ਅਤੇ ਉਹ ਵੀ ਕਹਿੰਦੇ ਮੈਂ ਆਉਣਾ ਚੱਕਰ ਲਾਉਣਾ ਹੁਣੇ। ਮੇਰੀ ਫਿਰ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਆ, ਔਰ ਜਰਾ ਕੁ ਇਹਨਾਂ ਨੂੰ ਜਾਗਣਾ ਚਾਹੀਦਾ ਆ, ਦੇਖਣਾ ਚਾਹੀਦਾ ਆ, ਜੇ ਦਿਨ ਵੇਲੇ ਨਹੀਂ ਕੋਈ ਸੁਰੱਖਿਅਤ ਤਾਂ ਰਾਤ ਨੂੰ ਤਾਂ ਕੋਈ ਬਾਹਰ ਜਾ ਹੀ ਨਹੀਂ ਸਕਦਾ, ਕਿਸੇ ਰਿਸ਼ਤੇਦਾਰ ਨਹੀਂ ਜਾ ਸਕਦਾ, ਕਿਤੇ ਵੀ ਨਹੀਂ ਜਾ ਸਕਦਾ, ਜੋ ਹਾਲਾਤ ਨੇ। ਮੈਂ ਇਹਦੀ ਕੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ, ਔਰ ਮੈਂ ਪੁਲਿਸ ਨੂੰ ਅਪੀਲ ਕਰਦਾ ਜਲਦੀ ਤੋਂ ਜਲਦੀ ਇੱਦਾਂ ਦੇ ਚੋਰਾਂ ਨੂੰ ਫੜ ਕੇ ਉਹਨਾਂ ਦੇ ਨਕੇਲ ਪਾਈ ਜਾਵੇ। ਇਹਨੇ ਸਾਨੂੰ ਤਲਾਹ ਦਿੱਤੀ ਥਾਣੇ ਆ ਕੇ ਜੀ, ਅਸੀਂ ਘਰੋਂ ਬਾਹਰ ਗਏ ਸੀਗੇ, ਅਸੀਂ ਮੌਕਾ ਕੇ ਦੇਖਿਆ ਕੱਪੜੇ ਆਪਣੇ ਜਿਹੜਾ ਖਿਲਰਿਆ ਪਿਆ ਹੈਗਾ, ਅਤੇ ਇਹਨਾਂ ਦਾ ਗਹਿਣਾ ਸੀਗੇ, ਡਾਇਮੰਡ ਦੀ ਰਿੰਗ ਸੀਗੀ ਤਕਰੀਬਨ 10-15 ਹਜ਼ਾਰ ਦੀ, ਕੈਸ਼ ਸੀਗਾ 7,500 ਰੁਪਈਆ, ਹੋਰ ਲੈ ਗਿਆ ਜੀ। We are a multicultural network community. We groom competent global citizens to effect positive change around them.